ਚੂਜ਼ੇ ਨੂੰ ਕਿੰਨੇ ਵਜੇ ਫੀਡ ਪਾਉਂਦੇ ਆ? ਸੁਬਾ 4 ਐਸਾ ਟਾਈਮ 4 4:30 ਪਾ ਰਹੀ ਹੈ। ਸੁਬਾ ਪਹਿਲਾਂ ਇਹ ਵੱਡੀ ਮੁਰਗੀ ਦਾ ਕਰਨਾ ਹੁੰਦਾ। ਮੁਰਗੀ ਇਹਦਾ ਕਰਨਾ ਹੁੰਦਾ। ਪਈ ਹੈ ਬਰਤਨਾਂ ਦੇ ਵਿੱਚ ਇਹਨਾਂ ਨੂੰ ਲੋੜ ਨਹੀਂ ਆ ਦੇ ਉਹਨਾਂ ਨੂੰ ਚਾਰ ਵਜੇ ਚੂਜ਼ੇ ਨੂੰ ਭੁੱਖ ਲੱਗੀ ਹੋਣੀ ਫੁੱਲ ਹਨਾ 4 ਵਜੇ ਦੌੜਦਾ ਹੋਣਾ ਚੂਜ਼ਾ ਨਹੀਂ ਇਹ ਏਡਾ ਦੌੜਦਾ ਹੈ ਵਾ ਲੇਕਿਨ ਘੱਟ ਕਿਉਂ 24 ਘੰਟੇ ਦੇ ਫਿਰ ਬਚਣਾ ਹੀ ਫਿਰ ਨਹੀਂ ਹੁੰਦੀ ਇਹਦੀ ਕਿਹੜੀ ਫੀਡ ਹੈ ਜੇ ਸ਼ਾਰਟ ਕੀਤੀ ਆ